दुखदा फिरदा भी नहीं देखती, ऐ नहीं देखती भी चल अज बीमार है मैं कर ला, होर नहीं देखती कर दूसरा भांडे का कट्ठा मेरे मूहरे रखता हो मना मनिंदर पुत की हो गया अद्धे भांडे रह गए तू मांज ला ना की करके आई अद्धे बच्चे बसलते पे अद्धे धोन आले पे उठ के इथे आके बह गई मेरा पुत अज चित ठीक नहीं मांजे नहीं जाते मैथों ओ मम्मी ड्रामे जे ना कर आ सारे पता मैनू काम मारी कर दी ते हुण तू दे विचारे क्यों छड्डे आ पुत अगे केड़ा मैं कदे ड्रामे कीते आ काम सारा ही करदी हुंदी सी अज मैं तां हुंदा नहीं मैं तां तैनू कहनी आ फिर मैं इहदे च की करा नहीं हुंदा तां चल आई कर भांडे तां मैं धोदा नहीं फिर बौकर तां तू कढ लेंगी कमाल कर दी मम्मी तू तो हद ही करी जानी कदे आ कर दे कदे ओ कर मैं नहीं कर दी मैं एक बार जवाब देता ना तेनू मम्मी उत्ते जगह तो खंगी जानी आ माड़े मुंह ते कपड़ा ला ला एवें मैनू भी बीमार कर देंगी कि मैं खाऊं खाऊं करी जांदी आ ना उत्ते खंगण नू मैनू की बीमारी लगी आ कोई कटीवी होई आ मैनू ऐ कहनी आ ऊई चित ढिल्ला हो गया फिर की हो गया अज ही तेनू कम दा कहिआ थोन सौ वारी कहता भी मेनू कम का ना आख्या करो थोड़े क्यों नहीं कुछ दिमाग च पैंदा मैं तो यही नहीं समझ लगती वारी वारी मेरे सराने आके क्यों कम दी गल कर दी हुनी है जो तेनू पता ही भी कम तू ही करना ते आप ना चुप करके कम कर ला मैनू रोटी बना के दे दे मैनू भुख लगी पई आ फिर आए थोड़ा हुंदा भी दुखदा सुखदा भी नहीं देखना कम तू करना अज तां तू रोटी बना के आपदी खा ला मैं इत्थों नहीं भाई बनाई जांदी ना हुण तां तैनूं खंघ लगी नहीं हुण तां ऐ बोली जांदी आ ना मैं कड़ा कोई बहाने लाउनी आ बीमार होण दे कि हुण तां तू खंघी नहीं तू तां कहनी आ जान जान खंघ खंघ दिखाउनी आ मैं कोई बहाने नहीं लाउंदी तेरे वांगू चलित्र नहीं करदी आ मैनूं ना वध घट बोलण दी लोड़ नहीं हैगी की चलित्र चलित्र ला रखी आ मैनूं पुट्ठा सिद्धा ना बोल आवें कुछ ज्यादा सिर चढ़दी जांदी आ तू वी मम्मी लाउणी पऊ मैनूं लगदा ना मैं की सिर चढ़ गई तू ऐ बोलदी आ मैं तेरी सस आ सिर चढ़ गई नाले होर चढ़ गई ओ तड़के तड़के मेरा दिमाग ना खराब कर ठीक है ना जाके ना भांडे धो ला किवें लगी आ मम्मी प्लीज उठ के जा बड़ा यार इथों मेरी गल सुन भांडे मैं धोदा नहीं आ आ दूजा काम नहीं मैं इथों हुंदा सारे ही करेंगी तू ता जाके पहला भांडे धो ला फिर रोटी बना के दे दे मैनू नाले आ मुंह ते पहला कुछ बन ली ना बनन ना मैं कोई नहीं बांधी बुंदी बीमारी नहीं लगी मैनू बन ली की हो गया जे मैं अज ढिल्ली हो गई मैनू कि महीना हो गया मंजे ते पई नू गल्लां देख की करदी आ बाली सियाणी तेरी मां नहीं कदे बीमार होई ਵੇਖੀ ਕਿਵੇਂ ਬੋਲਦੇ ਕੋਈ ਨਾ ਆਕਾਸ਼ ਨੂੰ ਦੱਸਦੀ ਮੈਂ ਸਾਰੀਆਂ ਗੱਲਾਂ ਵੀ ਹੁਣ ਮੈਨੂੰ ਐਂ ਬੋਲਦੀ ਆ ਆਹੋ ਉਹਨੂੰ ਪੱਟੀ ਪਟਾ ਦੇ ਤੂੰ ਨਾ ਬੰਨ ਦੇਈ ਮਾਂ ਦਾ ਪੁੱਤ ਹਾਂ ਤੂੰ ਤਾਂ ਆਪਦੇ ਵਾਲੀ ਰੱਖੀ ਜਾਣ ਕੇ ਕਲੇਸ਼ ਜਾਂ ਨਾ ਪਾ ਤੇ ਉੱਠ ਕੇ ਭਾਂਡੇ ਧੋ ਦੇ ਐ ਕੁਛ ਕਰਨ ਨਾਲ ਮੈਂ ਕੰਮ ਤਾਂ ਕਰਨ ਹੀ ਲੱਗੀ ਬਸ ਮੈਂ ਤੈਨੂੰ ਇੱਕ ਵਾਰਾ ਕਹਤਾ ਮੈਂ ਭਾਂਡੇ ਧੋ ਲੈਣੀ ਆ ਮੈਨੂੰ ਰੋਟੀ ਅੱਜ ਨਹੀਂ ਦੇਣੀ ਨਾ ਦੇ ਮੈਂ ਤਾਂ ਭੁੱਖੀ ਰਹਿ ਜੂ ਜਾ ਚੰਗਾ ਜਾ ਕਿਵੇਂ ਬੋਲਦੀ ਆ ਕੋਈ ਗੱਲ ਨਹੀਂ ਤੇ ਮੈਂ ਲਾਉਣੀ ਆ ਸਿਰ ਤੋਂ ਥੱਲੇ ਪਤਾ ਨਹੀਂ ਹੁਣ ਕਾਹਦੇ ਪਿੱਛੇ ਬੋਲੀ ਜਾਂਦੇ ਮੈਂ ਨੀ ਮਨਿੰਦਰ ਮਨਿੰਦਰ ਹਾਂ ਮੰਮੀ ਕੀ ਹੋਇਆ ਨੀ ਕੀ ਹੋ ਗਿਆ ਕਿਉਂ ਬੋਲੀ ਇੰਨੀ ਆਵਾਜ਼ ਤੂੰ ਓਏ ਮੰਮੀ ਤੜਕੇ ਤੜਕੇ ਖੰਗਣ ਲੱਗੀ ਪਈ ਆ ਕਹਿੰਦੀ ਮੈਨੂੰ ਤਾਂ ਕੰਮ ਨਹੀਂ ਹੁੰਦਾ ਤੂੰ ਕਰ ਦੇ ਕੰਮ ਲੈ ਦੱਸ ਨੀ ਇਹਨੂੰ ਤਾਂ ਹੁਣ ਨਾ ਬਿਮਾਰੀਆਂ ਨਵੀਆਂ ਤਾਂ ਨਵੀਆਂ ਸ਼ੁਰੂ ਹੋ ਗਈਆਂ ਨੇ ਬਹਾਨੇ ਲਾਉਂਦੀ ਆ ਤੈਨੂੰ ਉਹ ਕੰਮ ਕਰਨ ਵਾਲੀ ਉੱਤੋਂ ਨਾ ਮੇਰੇ ਕੋਲ ਆ ਕੇ ਬਹਿ ਗਈ ਤੇ ਮੇਰੇ ਉੱਤੇ ਖੰਗੀ ਜਾਵੇ ਲੈ ਤੂੰ ਨਾ ਕੰਮ ਕਰ ਮੈਂ ਤਾਂ ਦੱਸਦੀ ਆ ਇਹਨੂੰ ਨਾ ਚੁੱਪ ਕਰਕੇ ਇੱਥੋਂ ਕੱਢ ਦੇ ਮੰਮੀ ਆਏ ਕਿਵੇਂ ਕੱਢਦੇ ਕੀ ਆਖਣਗੇ ਲੋਕ ਪਹਿਲਾਂ ਸਾਰਾ ਕੁਛ ਨਾਲ ਵਾਲੇ ਤੂੰ ਮੈਨੂੰ ਘਰੋਂ ਕੱਢਤੀ ਲੈ ਲੋਕਾਂ ਨੇ ਕੀ ਕਹਿਣਾ ਆਪੇ ਉਹਨਾਂ ਕੰਨੀ ਵਗ ਜੂਗੀ ਆਪੇ ਸਾਂਭ ਲੈਣਗੇ ਉਹ ਮੇਰੀ ਜੀਤ ਮੇਰਾ ਵੀ ਆਈ ਕਰਦਾ ਹੁੰਦਾ ਵੀ ਇਹ ਤੋਂ ਕੀ ਕਰਾਉਣਾ ਹੁਣ ਨਾ ਤਾਂ ਇਹ ਕੰਮ ਦੀ ਹੈਗੀ ਉੱਤੇ ਬਿਮਾਰੀਆਂ ਦੇ ਖਾਦਾ ਹੁਣ ਪੈਸੇ ਲੱਗਣ ਨੂੰ ਥਾਂ ਕਰੀ ਜਾਂਦੀ ਹੈ ਤੁਹਾਨੂੰ ਵੀ ਨਾਲ ਬਿਮਾਰ ਕਰੂਗੀ ਇਹ ਜੇ ਤੁਹਾਡੇ ਕੋਲੇ ਬਹਿ ਬਹਿ ਕੇ ਖਾਂਦੀ ਹੈ ਤੇ ਹੋਰ ਜੇ ਮੈਂ ਕਹਤਾ ਮੰਮੀ ਮੂੰਹ ਤੇ ਕੱਪੜਾ ਲੈ ਲਾ ਕਿ ਨਹੀਂ ਮੈਂ ਤਾਂ ਲੈਂਦੀ ਨਹੀਂ ਫਿਰ ਉੱਤੋਂ ਜਿੱਦਦੀ ਹੈ ਫਿਰ ਇੱਕ ਗੱਲ ਤੇ ਮੇਰੀ ਗੱਲ ਆਖੇ ਵੀ ਨਹੀਂ ਲੱਗਦੀ ਮੈਂ ਤੈਨੂੰ ਜਿਹੜੀ ਗੱਲ ਕਹੀ ਹੈ ਨਾ ਤੂੰ ਉਹੀ ਕਰ ਲਾ ਕੇ ਨਾ ਕੋਈ ਸਕੀਮ ਤੇ ਆਕਾਸ਼ ਨਾਲ ਕਰਕੇ ਗੱਲ ਇਹਨੂੰ ਕੱਢ ਦੇ ਪਰੇ ਇਥੋਂ ਸਕੀਮ ਲਾਉਣੀ ਤਾਂ ਲੋੜ ਹੀ ਨਹੀਂ ਹੈਗੀ ਮੰਮੀ ਕੱਢਣਾ ਵੀ ਤਾਂ ਅੱਜ ਕੱਢਦਾ ਇਹਨੂੰ ਮੈਂ ਪਰ ਮੈਂ ਸੋਚਦੀ ਹਾਂ ਵੀ ਹੁਣ ਤਾਂ ਮਾੜਾ ਮੋਟਾ ਕੰਮ ਕਰੀ ਜਾਂਦੀ ਹੈ ਬਾਅਦ ਚ ਕੌਣ ਕਰੂਗਾ ਨਹੀਂ ਤੂੰ ਕੋਈ ਕੰਮ ਵਾਲੀ ਲਾਲੀ ਤੈਨੂੰ ਸਾਲਾ ਕੰਮ ਵਾਲੀ ਨਹੀਂ ਲੱਗਦੀ ਇਹਨਾਂ ਤੁਸੀਂ ਕਮਾਉਂਦੇ ਹੋ ਨਾਲੇ ਦੋਨੇ ਨੇ ਵਧੀਆ ਚਲ ਦੇਖਦੇ ਆ ਫਿਰ ਮੰਮੀ ਕਰਦੇ ਆ ਕੋਈ ਹੱਲ ਉਹੀ ਤਾਂ ਗੱਲ ਹੈਗੀ ਨਾਲੇ ਭਾਈ ਮੈਂ ਤਾਂ ਜਾਣੀ ਹੈਗੀ ਮੇਰਾ ਲੀੜਾ ਕੱਪੜਾ ਤਿਆਰ ਕਰਦੇ ਹੁਣ ਮੈਨੂੰ ਬਥੇਰੇ ਦਿਨ ਹੋ ਗਏ ਇੱਥੇ ਬੈਠੀ ਨੂੰ ਮੈਂ ਰਹਿ ਪਣਾ ਦੋਖ ਦੇਣਾ ਰਹਿਣਾ ਨਹੀਂਗਾ ਘਰੇ ਵੀ ਜਾ ਕੇ ਦੇਖਣਾ ਮੈਂ ਆਪਦਾ ਘਰ ਕੀ ਮੇ ਤੇਰਾ ਤੇਰਾ ਘਰ ਨਹੀਂ ਹੈਗਾ ਇਹ ਨਹੀਂ ਹੈਗਾ ਹੁਣ ਮੈਂ ਚੰਗੀ ਥੋੜੀ ਲੱਗਦੀ ਇੱਥੇ ਬੈਠੀ ਨਾਲੇ ਗੱਲ ਸੁਣ ਜਦੋਂ ਤੂੰ ਇਹਨੂੰ ਘਰੋਂ ਕੱਢੋ ਕੱਢੇਗੀ ਮੈਂ ਇੱਥੇ ਬੈਠੀ ਕਿ ਸੁਣ ਲੱਗਦੇ ਲੋਕ ਆਖਣੇ ਮਾਂ ਨਹੀਂ ਕਢਾਤੀ ਸਮਝ ਮੇਰੇ ਤੇ ਨਾ ਗੱਲ ਆਊਗੀ ਹਾਂ ਇਹ
सारे कपड़े पा मेरे चक्के ठीक है लाडी पुत्तो हाँ बे मैं ना बीमार हुई पई मैं दवाई दवा लिया ओ कोई ना बेबे दवा लेना तो पहले मम्मी का फोन आया सनु तारिया मां काली ओदी बस लंग जूगी तो बस ओ तो फेर छड्डई पहले मेनू दवा मैं बाली औखी होई जानी है ला दस के ओनु फेर छड्डई ओने घरे जाके 100 काम कर रिया तू तो इथी हाथ तक कदों मर्जी दवाई ले ली दवा लेना मैं देख ला जम्मा पुत्त भी नहीं बनदा ओ बगानी थी मेरी किथे बनू ए भी तीनी मगर लगया फिरदा सस ता इनु प्यारी होगी मां कुछ बना लगी कहंदा पहले ओही छड्डा कुछ नी अगे मेनू दवाई दवा लिया मैं कोई ना दवा लिया हजे बेबे त्यार बैठी पहले छड्डिया मैं ਦਵਾਈ ਦੋਨ ਕਸੂਰ ਹੋਇਆ ਥੋੜੀ ਖਾਂਗੀ ਆ ਕੀ ਹੁੰਦਾ ਉਹ ਜਾਣ ਕੇ ਕੰਮ ਬਿਮਾਰੀ ਕਰਦੇ ਵੀ ਕੰਮ ਨਾ ਕਰਨਾ ਪਵੇ ਉਹ ਚੱਲ ਕੋਈ ਨਾ ਜੇ ਦਵਾਈ ਦਵਾਤੀ ਆਇਆ ਫਿਰ ਠੀਕ ਹੋ ਕੇ ਕੰਮ ਤਾਂ ਕਰਦੀ ਰਹੂ ਜੇ ਬਾਹਲੀ ਬਿਮਾਰ ਹੋ ਗਈ ਫਿਰ ਬੈਠੀ ਰਹੂਗੀ ਨਾ ਆਪਾਂ ਦਵਾਈ ਕਿਉਂ ਦਵਾਗੇ ਇਹਦੀ ਪੈਨਸ਼ਨ ਆਉਂਦੀ ਆ ਤੇ ਆਪਦੀ ਪੈਨਸ਼ਨ ਚ ਦਵਾਈ ਲੈ ਲੇ ਇਹ ਸਹੀ ਕਹਿੰਦੀ ਆ ਪੁੱਤ ਨਾ ਤੁਸੀਂ ਕਿੰਨੇ ਕਿ ਦਿਨ ਉਹਨੂੰ ਦਵਾਈਆਂ ਦਵਾਈ ਜਾਓਗੇ ਆਪਦੀ ਆਪੇ ਰਵੇ ਜਿਹੜੀ ਉਹਨੂੰ ਪੈਨਸ਼ਨ ਆਉਂਦੀ ਆ ਬਥੇਰਾ ਤੁਸੀਂ ਘਰ ਖਵਾ ਲਿਆ ਪਹਿਲਾਂ ਆਪਦੇ ਭਰਾ ਤੇ ਭਰਜਾਈ ਨੂੰ ਇਹ ਕਿਹੜਾ ਮੰਨਦਾ ਮੇਰੀ ਗੱਲ ਇਹ ਤਾਂ ਆਪ ਮਾਂ ਮਾਂ ਕਰੀ ਜਾਂਦਾ ਰਹਿੰਦਾ ਸਾਰਾ ਦਿਨ ਓਹੋ ਤੇਰੇ ਬਾਰੇ ਸੋਚਦਾ ਤੂੰ ਤਾਂ ਕੰਮ ਕਰਕੇ ਰਾਜੀ ਨਹੀਂ ਜੇ ਮੰਨ ਲਾ ਉਹ ਬਿਮਾਰ ਹੋ ਗਈ ਮੰਜੇ ਤੇ ਪੈ ਗਈ ਫਿਰ ਕੰਮ ਕੌਣ ਕਰੂਗਾ ਐਂ ਵੀ ਸੋਚ ਮਾੜਾ ਜਾ ਕੋਈ ਨਾ ਆਪਾਂ ਕੰਮ ਵਾਲੀ ਲਾ ਲਾਂਗੇ ਪਰ ਇਹਨੂੰ ਘਰੋਂ ਕੱਢ ਆਪਾਂ ਨੂੰ ਬਿਮਾਰੀ ਲਾ ਦੂਗੀ ਕੋਈ ਆਹੋ 8-10,000 ਰੁਪਏ ਕੰਮ ਵਾਲੀ ਤੇ ਲਾ ਲਓ 5-4 ਰੁਪਏ ਤੇ ਨਾ ਲਾਓ ਮਾਂ ਤੇ ਚਲ ਭਾਈ ਤੁਸੀਂ ਆਦੇ ਜਿਵੇਂ ਮਰਜ਼ੀ ਕਰਦਾ ਨਾ ਮੇੜੋ ਮੈਨੂੰ ਛੱਡਿਓ ਚਲ ਆ ਜਾ ਤੁਹਾਨੂੰ ਉਤਾਰ ਕੇ ਆਵਾਂ ਫਿਰ ਦੇਖਦੇ ਆ ਕੇ ਜੇ ਮੈਨੂੰ ਲੋਟ ਲੱਗਿਆ ਮੈਂ ਕਰਵਾ ਲੂੰਗਾ ਯਾਰ ਹੈ ਜੇ ਤੈਨੂੰ ਠੀਕ ਲੱਗਦੀ ਹੈ ਤਾਂ ਮੈਨੂੰ ਦੱਸ ਦੀ ਨਹੀਂ ਲੈ ਕੇ ਆਉਣਾ ਤੂੰ ਚਲੋ ਆ ਜਾ ਚਲੀ ਚਲ ਚੰਗਾ ਪੁੱਤ ਚਲ ਚੰਗਾ ਕੀ ਹੋ ਗਿਆ ਜੀ ਐਂਜੇ ਬੈਠੇ ਹੋ ਉਹ ਨਹੀਂ ਯਾਰ ਕੁਝ ਨਹੀਂ ਹੋਇਆ ਨਹੀਂ ਨਹੀਂ ਕੋਈ ਤਾਂ ਗੱਲ ਹੈਗੀ ਤੁਸੀਂ ਤਾਂ ਐਵੇਂ ਉਹੀ ਨਹੀਂ ਬੈਠਦੇ ਹੁੰਦੇ ਉਹ ਯਾਰ ਉਹੀ ਮੂਡ ਜਿਹਾ ਆਫ ਹੋਇਆ ਪਿਆ ਪਤਾ ਨਹੀਂ ਕਾਤੋਂ ਕੀ ਗੱਲ ਹੋ ਗਈ ਜੀ ਮੂਡ ਕਿਉਂ ਆਫ ਹੈ ਉਹ ਯਾਰ ਮੈਨਾਂ ਬੇਬੇ ਦੀ ਟੈਨਸ਼ਨ ਜੀ ਹੋਈ ਜਾਂਦੀ ਆ ਰਾਤ ਨਾਲ ਮੈਨੂੰ ਸੁਪਨਾ ਆਇਆ ਸੀ ਕਿ ਬੇਬੇ ਵਾਲੀ ਬਿਮਾਰ ਹੋਈ ਪਈ ਆ ਬੇਬੀ ਬਿਮਾਰ ਹੋਈ ਪਈ ਤੁਸੀਂ ਉਹੀ ਸੋਚੀ ਜਾਂਦੇ ਹੋ ਬਾਲਕ ਸੁਪਨੇ ਕੀ ਸੱਚ ਹੁੰਦੇ ਹੁੰਦੇ ਆ ਉਹ ਨਹੀਂ ਸੁਪਨੇ ਤਾਂ ਨਹੀਂ ਸੱਚ ਹੁੰਦੇ ਪਰ ਫੇਰ ਵੀ ਕਦੇ ਪਹਿਲਾਂ ਨਹੀਂ ਆਇਆ ਸੁਪਨਾ ਹੈ ਬਾਕੀ ਯਾਰ ਹੁਣ ਬੇਬੇ ਦੀ ਉਮਰ ਵੀ ਆ ਢਿੱਲੀ ਮੱਠੀ ਹੋ ਵੀ ਸਕਦੀ ਆ ਇਹ ਚ ਕੀ ਗੱਲ ਆ ਹੋ ਤਾਂ ਸਕਦੇ ਆ ਜੀ ਪਰ ਫਿਰ ਹੁਣ ਆਪਾਂ ਜਾ ਵੀ ਨਹੀਂ ਸਕਦੇ ਬੇਬੇ ਦਾ ਪਤਾ ਲੈਣ ਓਏ ਉਹੀ ਗੱਲ ਤਾਂ ਮੈਂ ਸੋਚੀ ਆ ਨਾ ਕਿ ਇੱਕ ਉੱਤਰਦੀ ਆ ਮਨ ਤੇ ਇੱਕ ਚੜਦੀ ਆ ਮੈਂ ਵੀ ਐ ਸੋਚਿਆ ਨੇ ਮੈਂ ਜਾ ਆਵਾਂ ਫਿਰ ਮੈਂ ਕਿਹਾ ਉਹਦੇ ਉਹਨਾਂ ਨੇ ਥੋੜੀ ਕਰੀ ਆ ਕਿਵੇਂ ਬੋਲਦੇ ਆ ਕਿ ਸਾਡੇ ਘਰੇ ਕਿਉਂ ਬੜੇ ਹੋ ਕਿੰਨਾ ਕੁਝ ਤਾਂ ਬੋਲੇ ਆ ਜੀ ਸਾਡੇ ਘਰੇ ਨਾ ਬੜੀ ਹੋ ਉਹ ਨਾ ਕਰੇ ਜੇ ਨਾ ਕਰਿਓ ਉਹੀ ਗੱਲ ਆ ਹੁਣ ਕਲੇਸ ਨੂੰ ਥਾਂ ਹੋ ਜੂ ਜੇ ਮੈਂ ਉਧਰ ਲੈ ਘਰੇ ਪਾ ਗਿਆ ਕਰ ਹੁਣ ਪਤਾ ਤਾਂ ਕਰਨਾ ਹੀ ਪੂ ਕੇ ਹਿਸਾਬ ਨਾਲ ਪਤਾ ਤਾਂ ਆਪਾਂ ਕਰ ਲਾਂਗੇ ਜੀ ਆਪਾਂ ਜਾਂਦੇ ਵੀ ਫੇਰ ਸੋਹਣੇ ਲੱਗਦੇ ਜੇ ਬੇਬੇ ਆਪਣੇ ਨਾਲ ਬੋਲਦੀ ਹੁੰਦੀ ਉਹਨਾਂ ਤੋਂ ਆਪਾਂ ਕੀ ਲੈਣਾ ਕੋਈ ਗੱਲ ਨਹੀਂ ਆਪਾਂ ਬੇਬੇ ਦਾ ਪਤਾ ਲਿਆ ਦੇ ਪਰ ਬੇਬੇ ਨਹੀਂ ਆਪਾਂ ਨੂੰ ਮੂੰਹੋਂ ਬੁਲਾਉਂਦੀ ਓਏ ਇਹ ਤਾਂ ਗੱਲ ਸਹੀ ਆ ਤੇਰੀ ਹੁਣ ਸਾਰੇ ਇੱਕੋ ਜਿਹੇ ਹੋ ਗਏ ਉਹ ਤਾਂ ਪਰ ਆਪਣਾ ਤਾਂ ਨਹੀਂ ਆ ਨੋਹਾਣੋ ਮਾਸ ਨਹੀਂ ਵੱਖ ਹੁੰਦਾ ਹੁੰਦਾ ਹੁਣ ਆਪਾਂ ਨੂੰ ਤਾਂ ਮੋਹ ਆਉਂਦਾ ਹੀ ਆ ਬੇਬੇ ਦਾ ਆਪਾਂ ਨੂੰ ਤਾਂ ਉਹਨਾਂ ਦਾ ਵੀ ਆਉਂਦਾ ਚਾਹੇ ਜਿਹੇ ਚੰਗੇ ਆ ਮਾੜੇ ਆ ਹੈ ਤਾਂ ਆਪਦੇ ਹੀ ਆ ਨਾ ਹਾਂਜੀ ਹੁਣ ਦੱਸ ਕਰੀਏ ਕੀ ਮੈਂ ਤਾਂ ਹੀ ਦਿਮਾਗ ਜੇ ਤੇ ਗੱਲ ਜੀ ਚੜ ਜਾਂਦੀ ਆ ਥੋੜੇ ਚਿਰ ਬਾਅਦ ਵੀ ਬੇਬੇ ਨੂੰ ਨਾ ਕੁਝ ਹੋ ਜੇ ਯਾਰ ਕੋਈ ਨਾ ਤੁਸੀਂ ਐਵੇਂ ਦਾ ਟੈਨਸ਼ਨ ਲਈ ਜਾਓ ਆਪਾਂ ਇੱਥੋਂ ਕਿਸੇ ਗਵਾਂਢੀ ਨੂੰ ਭੇਜ ਦਾਂਗੇ ਪਤਾ ਕਰ ਲਾਂਗੇ ਆਪਾਂ ਵੀ ਬੇਬੇ ਠੀਕ ਹੈ ਕਿ ਨਹੀਂ ਆਹੋ ਚਲ ਦੇਖਦੇ ਆ ਪਤਾ ਤਾਂ ਕਰਨਾ ਹੀ ਪਊਗਾ ਤੁਸੀਂ ਹੁਣ ਐਂ ਜੇ ਨਾ ਮੂੰਹ ਕਰਕੇ ਬੈਠੋ ਚਲ ਕੋਈ ਨਹੀਂ ਜਾਂ ਰੋਟੀ ਰੋਟੀ ਬਣਾ ਲਾ ਤੇ ਤੁਸੀਂ ਐਂ ਜੇ ਬਹਿ ਕੇ ਫਿਰ ਮੇਰਾ ਕੀ ਬਣੂਗਾ ਚਲ ਕੋਈ ਨਹੀਂ ਮਨਿੰਦਰ ਉੜਾ ਮਨਿੰਦਰ ਹਾਂ ਕੀ ਹੋ ਗਿਆ ਮੰਮੀ ਕਿਉਂ ਵਰਜਾ ਮਰਦੇ ਢਿੱਲੀ ਮੈਂ ਨਾ ਬਾਰੀ ਢਿੱਲੀ ਹੋ ਰਹੀ ਹੈ ਮੈਂ ਦਵਾਈ ਦਵਾ ਲਿਆ ਮੰਮੀ ਸਾਡੇ ਕੋਲ ਨਹੀਂ ਹੈਗਾ ਟੈਸਟ ਦਵਾਈ ਦਵਾ ਲਿਆ ਉਹੀ ਕਰੀ ਜਾਂਦੀ ਹੈ ਫਿਰ ਕੀ ਹੋਇਆ ਥੋੜੀ ਜਿਹੀ ਖੰਗੀ ਲੱਗੀ ਆ ਕੀ ਦਵਾਈ ਦਵਾ ਲਿਆ ਤੈਨੂੰ ਕੱਲੀ ਖੰਗ ਵੀ ਨਹੀਂ ਲੱਗੀ ਮੇਰੀ ਜਾਨ ਬਾਰੀ ਔਖੀ ਹੋ ਜਾਂਦੀ ਹੈ ਮੈਨੂੰ ਬੁਖਾਰ ਵੀ ਮਿਲਣ ਲੱਗਾ ਹੋ ਗਿਆ ਮੰਮੀ ਕਿਉਂ ਡਰਾਮੇ ਕਰਦੀ ਹੁੰਨੀ ਆ ਹੈ ਬਿਨਾ ਗੱਲ ਤੋਂ ਸਾਰਾ ਟਾਈਮ ਵੇਸਟ ਕਰਦੀ ਆ ਨਾ ਭਲਾ ਅੱਗੇ ਕਿੰਨੇ ਕੁ ਮੈਂ ਡਰਾਮੇ ਕੀਤੇ ਆ ਤੂੰ ਜਦੋਂ ਮੈਂ ਕੋਈ ਕਿਸੇ ਦਵਾਈ ਬੂਟੀ ਦਾ ਕਹਿ ਰਹੀ ਤੂੰ ਮੈਨੂੰ ਉਹਦੀ ਕਹਿ ਰਹੀ ਡਰਾਮੇ ਕਰਦੀ ਆ ਉਹ ਪਈ ਆ ਕਰੇ ਦਵਾਈ ਬੁਖਾਰ ਵਾਲੀ ਉਹ ਲੈ ਲੈ ਫਿਰ
बथेरी चंगी सी मैं ओदे नाल इन्ना कुछ करदी सी कदे मेरे मूहरे नहीं सी बोली तेरे पिछे लाके मैं उन्हां नूं कढ़ते आ मेरी बुद्धि भ्रिष्ट हो गई ना साडे पिछे लाके गोड्या मेरे नाल चाले बोलण दी लोड़ नहीं हैगी ओदा तैनूं भी बथेरा लाला सी पैसा दा तू तां कहिंदी सी गरीब घर दी मैनूं तां पसंद नहीं हैगी ओ हुण नहीं मैनूं की पता सी तू आहे जा कुछ करेगी मेरे नाल की करता बथेरी चंगी सी ओ तां मम्मी हजे तां मैं कुछ कीता नहीं जे काम ते आ गई ना तां दा सहारा ते मैं बणूंगी हुण तां तू आप ही बणाएगी सारा कुछ मेरे हाथ बढ़ा ले जो सारा कुछ ले लिया तुसी सी की तुहाडे कोल लैके आउंगी सी सारा घर बार सी जमीन सी सारी तुसी बड़ा पढ़ा के आपदे नाल वाली जेड़ा कुछ भी बने ना आकाश दी कमाई नाल ही बणिया थोड़े कोल कुछ नहीं हैगा सीगा मेरा पुत बथेरी कमाई करदा सी बड़ा क्यों नहीं करदा सी सारा कुछ जे आकाश ओ तां तू कही सी वी आकाश कमाउंदा ते ओदे नाल घर तुरदा हुण तेरा वड्डा पुत कमाउण लग गया सी हैं ਵੱਡਾ ਪੁੱਤ ਕਮਾਉਂਦਾ ਹੀ ਸੀ ਤੂੰ ਉਹਦਾ ਮੈਨੂੰ ਉਂਗਲਾ ਲਾਈ ਗਈ ਇਹਨਾਂ ਨੂੰ ਆਏ ਕਰ ਦੇ ਇਹਨਾਂ ਨੂੰ ਆਏ ਕਰ ਦੇ ਜਿਵੇਂ ਤੂੰ ਕਹਿੰਦੀ ਸੀ ਮੈਂ ਤੇਰੇ ਮਗਰ ਲੱਗੀ ਰਹੀ ਉਵੇਂ ਕਹਿ ਦੇ ਕੰਮ ਕਰ ਲੈ ਕੀ ਕਰਾਂ ਬੁੜੀ ਜੀ ਦਾ ਮੇਰਾ ਤਾਂ ਜੀ ਆਖਿਆ ਪਿਆ ਦਿਲ ਕਰਦਾ ਗਲਾ ਘੋੜਦਾ ਇਹਦਾ ਕੁੜੇ ਮਨਿੰਦਰ ਮਨਿੰਦਰ ਆਏ ਰੱਬਾ ਓਏ ਅੰਦਰੋਂ ਵੜ ਜਾਂਦੀ ਹੈ ਨਿਕਲਦੀ ਨਹੀਂ ਮੁੜ ਕੇ ਕਿਹੜਾ ਸੁਣਦੀ ਹੈ ਕੁੜੇ ਕੀ ਕਰੀ ਜਾਨੀ ਅੰਦਰ ਹਾਏ ਹਾਏ ਰੱਬਾ ਕੀ ਹੋਇਆ ਮੰਮੀ ਨਹੀਂ ਮੈਨੂੰ ਪਾਣੀ ਦੀ ਘੁੱਟ ਤਾਂ ਦੇ ਦੇ ਚਾਹ ਤਾਂ ਕੀ ਕਰਕੇ ਦੇਣੀ ਆ ਤੂੰ ਮੰਮੀ ਹੱਥ ਦੀ ਹੋਈ ਪਈ ਹੁਣ ਤੂੰ ਪਾਣੀ ਦੀ ਘੁੱਟ ਵੀ ਨਹੀਂ ਪੀ ਸਕਦੀ ਆਪ ਲੈ ਜੇ ਮੈਂ ਤਾਂ ਉੱਠਿਆ ਜਾਂਦਾ ਫਿਰ ਤੈਨੂੰ ਕਿਉਂ ਕਹਿੰਦੀ ਮੈਂ ਕਿ ਆਪ ਨਹੀਂ ਪੀ ਸਕਦੀ ਚਾਰ ਪੰਜ ਦਿਨ ਹੋ ਗਏ ਮੈਂ ਤੈਨੂੰ ਦੇਖੀ ਜੀ ਆਹੀ ਡਰਾਮੇ ਚੱਲੀ ਜਾਂਦੇ ਤੇਰੇ ਨਾ ਤਾਂ ਢੰਗ ਨਾਲ ਕੰਮ ਕਰਦੀ ਆ ਤੇ ਆਹ ਮੰਜੇ ਤੇ ਬੈਠੀ ਸਾਡੇ ਤੋਂ ਚੀਜ਼ਾਂ ਹੋਰ ਮੰਗਦੀ ਆ ਕੰਮ ਕਿਉਂ ਨਹੀਂ ਕਰਦੀ ਬਿਮਾਰ ਠਮਾਰ ਵੀ ਮੈਂ ਤਾਂ ਕਰੀ ਜਾਂਦੀ ਆ ਕੀ ਚੀਜ਼ਾਂ ਮੰਗ ਲਈਆਂ ਪਾਣੀ ਦੀ ਘੁੱਟੀ ਮੰਗੀ ਆ ਹੋਰ ਦੱਸ ਤੈਨੂੰ ਕੀ ਕਹਿਤਾ ਮੈਂ ਮੰਮੀ ਕੱਲੇ ਖੰਘ ਹੀ ਲੱਗੇ ਤੂੰ ਐਂ ਜਿਵੇਂ ਮਰਨ ਵਾਂਗੂ ਕਿਉਂ ਹੋਈ ਪਈ ਆ ਮੈਂ ਸਾਰੀ ਰਾਤ ਖਾਉਂ ਖਾਉਂ ਕਰਕੇ ਨਾ ਸਾਡੀ ਵੀ ਨੀਂਦ ਹਰਾਮ ਕਰ ਦਿੰਦੀ ਆ ਕੱਲੀ ਖੰਘ ਨਹੀਂ ਲੱਗੀ ਮੈਨੂੰ ਬੁਖਾਰ ਵੀ ਚੜਿਆ ਪਿਆ ਮੰਮੀ ਪਲੀਜ਼ ਸਾਨੂੰ ਨਾ ਤੰਗ ਕਰਿਆ ਕਰ ਨਾਲੇ ਕੱਲ੍ਹ ਤੂੰ ਆਪਦੇ ਮੰਜਾ ਉੱਥੇ ਡਾਲਿਆ ਕਰੀਆਂ ਵਿਹੜੇ 'ਚ ਉੱਥੇ ਨਾ ਪਿਆ ਕਰ ਅੰਦਰ ਮੁੜ ਕੇ ਖਾਉਂ ਖਾਉਂ ਕਰਕੇ ਸਾਨੂੰ ਨੀਂਦ ਨਹੀਂ ਆਉਂਦੀ ਆਹੋ ਹੁਣ ਤਾਂ ਤੂੰ ਕਹਿਣਾ ਹੀ ਹੈ ਵੀ ਵਿਹੜੇ 'ਚ ਮੰਜਾ ਬਾਹਰ ਡਾਲਿਆ ਕੱਲ੍ਹ ਨੂੰ ਕਹੇਂਗੀ ਤੂੰ ਗਲੀ 'ਚ ਲੈ ਜਾ ਹੁਣ ਤਾਂ ਤੂੰ ਇਹੀ ਕੁਛ ਕਹੇਂਗੀ ਪਤਾ ਹੀ ਹੈ ਮੈਨੂੰ ਤੇਰੀਆਂ ਕਰਤੂਤਾਂ ਦਾ ਨਾ ਗਾਣਾ ਵਧਿਆ ਕਰ ਮੰਮੀ ਬਿਨਾਂ ਗੱਲ ਤੋਂ ਗੱਲ ਨਾ ਬਣਾਇਆ ਕਰ ਆ ਬਿਨਾਂ ਗੱਲ ਤੋਂ ਗੱਲ ਹੈ ਕਹਿ ਤਾਂ ਦਿੱਤਾ ਤੂੰ ਮੰਜਾ ਇੱਥੇ ਡਾਲਾ ਅੰਦਰੋਂ ਕਿਉਂ ਕੀ ਗੱਲ ਮੈਂ ਕਾਹਦੇ ਵਾਸਤੇ ਡਾਲਾ ਮੇਰਾ ਕਿਹੜਾ ਘਰ ਵਿੱਚ ਕੁਛ ਆਏ ਨਹੀਂ ਤੈਨੂੰ ਖੰਘ ਲੱਗੀ ਹੈ ਤੇ ਜ਼ੋਰ ਲਾਲਾ ਬੋਲਦੀਆਂ ਨਾ ਉਦੋਂ ਤੈਨੂੰ ਖੰਘ ਲੱਗੀ ਉਦੋਂ ਨਹੀਂ ਕੁਛ ਹੁੰਦਾ ਤੇਰੇ ਹੁਣ ਬੋਲਣਾ ਵੀ ਨਹੀਂ ਬੋਲਣਾ ਵੀ ਮੇਰਾ ਬੰਦ ਕਰ ਦੇ ਮੂੰਹ ਸਿਉਂਦੇ ਜਦੋਂ ਤੂੰ ਦੁਖੀ ਕਰਦੀ ਉਦੋਂ ਬੋਲਦੀਆਂ ਮੈਂ ਊਂ ਕਿੰਨਾ ਕਿ ਚਿਰ ਬੋਲਦੀਆਂ ਨਾ ਕੀ ਦੁਖੀ ਕਰਦੀ ਆ ਚੰਗੀ ਰੋਟੀ ਮਿਲਦੀ ਆ ਚੰਗੀ ਖਾਣੀ ਪੀਣੀ ਆ ਹੈ ਚੰਗੇ ਕੱਪੜੇ ਮਿਲਦੇ ਆ ਪਾਉਣ ਨੂੰ ਹੋਰ ਕੀ ਚਾਹੀਦਾ ਤੈਨੂੰ ਨਹੀਂ ਇਹੋ ਜਿਹੀ ਰੋਟੀ ਦੀ ਤਾਂ ਮੈਨੂੰ ਲੋੜ ਨਹੀਂ ਕੀ ਕਰਾਉਣਾ ਇਹੋ ਜਿਹੇ ਚੰਗੀਆਂ ਰੋਟੀਆਂ ਦਾ ਪਤਾ ਹੀ ਹੈ ਫਿਰ ਨਹੀਂ ਲੋੜ ਨਾ ਤਾਂ ਆਪਦੇ ਜਿੱਥੇ ਮਰਜ਼ੀ ਜਾਵੜਾ ਸਾਡੇ ਕੋਲ ਹੈ ਨਹੀਂ ਤੇ ਸਾਨੂੰ ਨਾ ਤੰਗ ਕਰਿਆ ਕਰ ਬਿਨਾਂ ਗੱਲ ਤੋਂ ਉਹ ਤਾਂ ਮੈਨੂੰ ਪਤਾ ਹੀ ਸੀ ਵੀ ਇੱਕ ਦਿਨ ਤੂੰ ਆ ਕਹੇਂਗੀ ਹੁਣ ਮੈਂ ਤਾਂ ਬੇਲੇ ਨੂੰ ਪਛਤਾਉਣੀ ਆ ਵੱਡੇ ਨੂੰ ਪੁੱਤ ਕੱਢ ਕੇ ਹਰਪ੍ਰੀਤ ਇੰਨੀ ਚੰਗੀ ਸੀ ਜਮਾ ਨਹੀਂ ਸੀ ਮੈਨੂੰ ਕਦੇ ਉਹ ਕਰਿਆ ਹੁਣ ਮੈਂ ਕਿਹੜੇ ਮੂੰਹ ਨਾਲ ਉਹਦੇ ਕੋਲੇ ਜਾਵਾਂ
की करा ए पिछे लग के मैं तो आपके नौ पुत गवा ले। एक तो हूँ जी करता भी मैं जाव काले को कह पुत मैनू माफ कर दे हूँ तू मैनू आपके गोडे नाल ला ला मैं तो जी करनी सी सोडे ना करती पर मैनू घरों तो नहीं कढ़ता जे मैं वो बागी बागी जाव इन्हों के मूँह कि चेर देखूंगी ये तो मैं मंजे पर पा के मार दूगी देख दी है जानी है हाय हाय आए रब्बा वे लियानी है कपड़े चक के अंदरों हाय हाय भी नहीं देखती भी मरी है कि जिंदी है हाय हाय मैनू नहीं सी पता भी अज मैनू आ घर छड़ना पै जूगा बड़िया रीझा नाल बड़ी औखी होकर आ घर बनाया सी मेरे पुत ने इन्नी कमाई की सी जेड़े नू मैं वो घरों कढ़िया चल मेरे पुत को जानी है बड़े को गोडे तो मैनू लाऊगा घरों तो नहीं कढ़दा पर वो दिन तो मेरा याद हों जिस दिन मैं उन्होंने कहा भी मेरे घरों निकल जाओ मैं थोड़ी शकल नहीं देखती पर मैनू नहीं सी पता भी अज मैं उन्होंने गोडे ही लगना पा ना की हो गया क्यों रोई इन किधर चली बैग चाके मैं हरप्रीत को जानी काले को ना उठे की लैन जानी हूं मैं आप दे पुत को जानी होर मैं कितने जाना तू तो घरों कढ़ता मैनू कुछ दिन दी नहीं रैन दे उधर जानू ना तू उन्होंने धक्के मार के कढ़िया वो तेनू क्यों रखे वो नहीं तेनू रख दे इतों भी जाएंगी कोई ना मैं उन्होंने घरों धक्के मार के कढ़िया सी पर वो नहीं मैनू कढ़ दे ओदा दिल बहुत वड्डा है मेरे पुत दा एड्डा भी किसी का वड्डा नहीं हुंदा दिल भी तू तो उन्होंने तो सारा कुछ खोलिया तो धक्के मार के घरों कढ़ता तो तेनू अपने घर रख लैणगे नाले हुण ना सोच समझ के पैर पट्टी करो बार जे एक बार पैर पट लिया मैं कदे नहीं वड़न दे नहीं मुड़ के तेरे वर्गा दिल है नहीं हरप्रीत दा जै जी तू नरदैन है तेनू माँ का तो आंदा सस का नहीं आंदा अच्छा जी हरप्रीत इन्नी चंगी लगती सी क्यों घरों कढ़िया ना उदों तेनू मोह आंदा सी हुण तेनू बाला मोह आंदा लालची है तू भी लालची नहीं उन्होंने भी तू ही घरों कढ़ाया मैं नहीं सी कढ़ ना मैं की घरों कढ़ाया मैं की घरों कढ़ाया मैं की कहता सी उन्होंने घरों क्यों कढ़िया उदों तो तू ही कहनी हुंदी सी इहनू घरों कढ़ दे इह गरीब घर दी है इहदी माँ कुछ दे के नहीं जांदी ये टूने टप्पे कराउंदी है काले नू आपदे बस चे कर लिया पर मैनू नहीं सी पता मैं तो तेरी अमीरी अमीरी ते डुब गई भी आ कुछ करेंगी अज गरीब घर की सामूगी हूँ मैनू तू नहीं मैनू सामभ सकदी ठीक है फिर हुण इस गल ते रही मैं भी देख लूँ किन्ना का सामभ दे तैनू वह भी अगली बगानी आ जे तू उन्हें ना माड़िया कीतियां ना वह भी तैनू अगली सामभदी नहीं कोई नहीं रख दी इत्थों भी जाएंगी नहीं वह करदी मैनू सामूगी इन्ना मैनू आस है उते बस मम्मी बोल मैं ही कर दिन धक्के मार के चल आ जा तू आप तक की जानी है चल वधिया आप निकल गई तेरू बाला हे जाऊंगा ना तेरू मैं ही कर देनी करो आप तो तू की निकलेंगी ते जे इत्थे पैर पागी ना दुबारे तां साव ला ली आपदा चाकी भी ना इधर मुड़ के बहुत औखा बनाया सी ए घर मैं तां ए सोचा सी मेरे दोने पुत्तां दा मैनू मरी पई नू इत्थों चक्कणगे मेरी आरती जाऊगी मैनू नहीं सी पता भी मैं अमीर घर दी लैके अज मैनू आ धक्के मारूगी मैनू गरीब घर दी हरप्रीत दे गोडे ही लगना पाऊगा अज केड़े मूँह नाल मैं मेरे पुत नू जाके काले नू कहूंगी भी मैनू धक्के मार के कढ़ता उसे कोले जानी है काले कोले माफी मंग लूंगी कह दूंगी पुत मैनू माफ कर दे जो भी तेनू कुछ कह पर हुण मैं इस घर नहीं आऊंगी मम्मी की हो गया मम्मी रोई कत जानी हो अंदर आ जाओ चुप करो मम्मी की गल हो गई चुप करो मम्मी इत्थे बैठो मां की हो गया?
ਗਿਆ ਮੈਂ ਚੁੱਪ ਕਰ ਮੈਨੂੰ ਗੱਲ ਦੱਸ ਕੀ ਆ ਰੋਈ ਕਿਉਂ ਜਾਨੀ ਆ ਹੈ ਪੁੱਤ ਮੈਨੂੰ ਮਨਿੰਦਰ ਨੇ ਘਰੋਂ ਕੱਢਤਾ ਘਰੋਂ ਕੱਢਤਾ ਹਾਂ ਕਹਿੰਦੀ ਘਰੋਂ ਨਿਕਲ ਜਾ ਮੈਂ ਬਿਮਾਰ ਹੋ ਗਈ ਸੀ ਮੈਂ ਦਵਾਈ ਨੂੰ ਪੈਸੇ ਮੰਗੇ ਮੈਨੂੰ ਕਹਿੰਦੀ ਹੈ ਨਹੀਂ ਦਵਾਈ ਨੂੰ ਪੈਸੇ ਕਹਿੰਦੀ ਤੇਰੀ ਪੈਨਸਲ ਆਉਂਦੀ ਉਹ ਚੱਲਿਆ ਪੁੱਤ ਪੈਨਸਲ ਆਈ ਸੀ ਉਹ ਵੀ ਉਹਨੇ ਲੈ ਲਈ ਸੀ ਮੈਂ ਦਵਾਈ ਕਿੱਥੋਂ ਲਿਆਵਾਂ ਤੂੰ ਮੇਰੇ ਕੋਲੇ ਆ ਜਾਂਦੀ ਇੰਨਾ ਕਿ ਤਾਂ ਤੇਰਾ ਪੁੱਤ ਕਮਾਉਂਦਾ ਹੀ ਆ ਵੀ ਤੈਨੂੰ ਦਵਾਈ ਦਵਾ ਆਉਂਦਾ ਮੈਂ ਤੈਨੂੰ ਕਿਹਾ ਸੀ ਨਾ ਹਰਪ੍ਰੀਤ ਵੀ ਮੈਨੂੰ ਸੁਪਨਾ ਆਇਆ ਸੀ ਬੇਬੇ ਬਿਮਾਰ ਆ ਆਹ ਦੇਖ ਲਾ ਉਹੀ ਗੱਲ ਮੂਹਰੇ ਆ ਗਈ ਨਾ ਹਾਂਜੀ ਉਹ ਤੁਹਾਡਾ ਸੁਪਨਾ ਸੱਚ ਹੋ ਗਿਆ ਪੁੱਤ ਤੇਰੇ ਕੋਲੇ ਕਿਹੜੇ ਮੂੰਹ ਨਾਲ ਆਉਂਦੀ ਮੈਂ ਕਿਹੜਾ ਥੋੜੀਆਂ ਕਰੀਆਂ ਤੁਹਾਡੇ ਨਾਲ ਉਹਦੇ ਪਿੱਛੇ ਲੱਗ ਕੇ ਮੈਂ ਤੁਹਾਨੂੰ ਵੀ ਘਰੋਂ ਕੱਢਤਾ ਕੋਈ ਨੀ ਮਾਂ ਫੇਰ ਕੀ ਆ ਬੰਦਾ ਗਲਤੀਆਂ ਦਾ ਪੁਤਲਾ ਹੀ ਆ ਫੇਰ ਕੀ ਹੋ ਗਿਆ ਜੇ ਤਾਂ ਇੱਥੋਂ ਗਲਤੀ ਹੋ ਗਈ ਸੀ ਪਰ ਅਸੀਂ ਤਾਂ ਤੇਰਾ ਮੋਹ ਕਰਦੇ ਸੀ ਨਾ ਉਨਾਂ ਹੀ ਜੇ ਤੂੰ ਇੱਕ ਵਾਰੀ ਵੀ ਆ ਕੇ ਬਾਜ ਮਾਰਦੀ ਤੈਨੂੰ ਐਂ ਲੱਗਦਾ ਸੀ ਵੀ ਤੇਰਾ ਪੁੱਤ ਤੇਰੇ ਨਾਲ ਨਾ ਖੜਦਾ ਪੁੱਤ ਉਹ ਤਾਂ ਹੁਣ ਵੀ ਕਹਿੰਦੀ ਸੀ ਕਹਿੰਦੀ ਤੈਨੂੰ ਘਰੇ ਨਹੀਂ ਵੜਨਾ ਜਾਨੀ ਤਾਂ ਹੈਗੀ ਆ ਤੂੰ ਮੂੰਹ ਚੱਕ ਕੇ ਇਦੋਂ ਬਾਅਦ ਕਹਿੰਦੀ ਮੇਰੇ ਘਰੇ ਨਾ ਵੜੀ ਕਹਿੰਦੀ ਬੇਬੇ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਤੂੰ ਇੱਥੇ ਰਹਿ ਆਪਦਾ ਵਧੀਆ ਖਾ ਪੀ ਕੰਮ ਕਰਨ ਦੀ ਵੀ ਕੋਈ ਲੋੜ ਨਹੀਂ ਪੁੱਤ ਮੈਂ ਤਾਂ ਤੈਨੂੰ ਉਹੀ ਗਰੀਬ ਗਰੀਬ ਕਹਿੰਦੀ ਰਹੀ ਮੈਨੂੰ ਨਹੀਂ ਸੀ ਪਤਾ ਵੀ ਤੂੰ ਦਿਲ ਦੀ ਇੰਨੀ ਅਮੀਰ ਹੈ ਪੁੱਤ ਮੈਨੂੰ ਮਾਫ਼ ਕਰ ਦੇ ਜਿਹੜਾ ਕੁਛ ਮੈਂ ਤੇਰੇ ਨਾਲ ਕੀਤਾ ਨਾ ਉਹ ਮੈਂ ਗਲਤੀਆਂ ਮੰਨਦੀ ਹਾਂ ਪੁੱਤ ਨਹੀਂ ਮਾਂ ਹੈਂ ਹੱਥ ਥੋੜਾ ਹੀ ਬੰਦੀਆਂ ਹੁੰਦੀਆਂ ਮਾਵਾਂ ਪੁੱਤ ਮੈਂ ਉਹਦੀ ਅਮੀਰੀ 'ਚ ਆ ਗਈ ਮੈਨੂੰ ਆਏ ਸੀ ਵੀ ਉਹ ਤਕੜੀ ਹੈ ਇੰਨੇ ਪੈਸੇ ਆ ਉਹਦੇ ਕੋਲ ਉਹਦੀ ਮਾਂ ਪਿਓ ਇੰਨਾ ਕੁਛ ਦੇ ਕੇ ਜਾਂਦੇ ਆ ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੇ ਕੁਛ ਨਹੀਂ ਸੀ ਕੰਮ ਆਉਂਦਾ ਇਹ ਉਹਦੀ ਖਾਤਰ ਦੇ ਕੇ ਜਾਂਦੇ ਸੀ ਆਪਦੀ ਧੀ ਖਾਤਰ ਪਰ ਮੈਂ ਜਿਹੜਾ ਤੁਹਾਡੇ ਨਾਲ ਕੀਤਾ ਬਹੁਤ ਮਾੜਾ ਕੀਤਾ ਪੁੱਤ ਤੂੰ ਮਾਂ ਪੈਸਾ ਧੇਲਾ ਤਾਂ ਆਉਂਦਾ ਜਾਂਦਾ ਰਹਿੰਦਾ ਹੁੰਦਾ ਹੈ ਪਰ ਜਦੋਂ ਰਿਸ਼ਤਿਆਂ 'ਚ ਪੈਸਾ ਫਰਕ ਪਵਾ ਦੇ ਨਾ ਉੱਥੇ ਉਹ ਸਨ ਨਹੀਂ ਮਿਲਦੇ ਹੁੰਦੇ ਚੱਲ ਕੋਈ ਨਹੀਂ ਫਿਰ ਵੀ ਅਸੀਂ ਤਾਂ ਐਂ ਸੋਚਦੇ ਹਾਂ ਵੀ ਸਾਡੀ ਮਾਂ ਆ ਗਈ ਫਿਰ ਕੀ ਆ ਜੇ ਉਹਨਾਂ ਨੇ ਘਰੋਂ ਕੱਢਤਾ ਅਸੀਂ ਤਾਂ ਬੈਠੇ ਹਾਂ ਨਾ ਤੂੰ ਇੱਥੇ ਰਹਿ ਇਹ ਵੀ ਤੇਰਾ ਘਰ ਹੀ ਆ ਠੀਕ ਹੈ ਪੁੱਤ ਪਰ ਪੈਸੇ ਨਹੀਂ ਫਰਕ ਪਵਾਤਾ ਗਰੀਬੀ ਅਮੀਰੀ ਇਹ ਪੈਸੇ ਨਹੀਂ ਦਿਖਾਤੀ ਸੀ ਮੈਂ ਐਡੀ ਉਹ ਅੱਛੀ ਹੋ ਗਈ ਪਰ ਮੈਨੂੰ ਨਹੀਂ ਸੀ ਪਤਾ ਵੀ ਧੀਏ ਤੂੰ ਹੀ ਕੰਮ ਆਵੇਂਗੀ ਮੇਰੇ ਠੀਕ ਹੈ ਪੁੱਤ ਤੂੰ ਵੀ ਮੈਨੂੰ ਮਾਫ਼ ਕਰ ਦੇ ਮੈਂ ਤੇਰੇ ਨਾਲ ਜਿਹੜੀ ਇੰਨੀ ਦੁਰਦਿਸ਼ਾ ਕੀਤੀ ਉਹ ਨਹੀਂ ਮਾਂ ਪਹਿਲਾਂ ਤਾਂ ਰੋਣਾ ਬੰਦ ਕਰ ਹੈ ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਵੀ ਹਰਪ੍ਰੀਤ ਦਿਲ ਦੀ ਮਾੜੀ ਨਹੀਂ ਹੈਗੀ ਤਾਂ ਹੀ ਮੈਂ ਤੇ ਇਹਦਾ ਸਾਥ ਦਿੰਦਾ ਸੀ ਤਾਂ ਹੀ ਤੁਹਾਡੇ ਨਾਲ ਲੜਦਾ ਸੀ ਮੈਨੂੰ ਪਤਾ ਸੀ ਵੀ ਕੌਣ ਚੰਗਾ ਤੇ ਕੌਣ ਮਾੜਾ ਅੱਜ ਤਾਂ ਤੇਰੀਆਂ ਵੀ ਅੱਖਾਂ ਖੁੱਲ ਗਈਆਂ ਨਾ ਇਕੱਲੇ ਪੈਸੇ ਨਾਲ ਨਹੀਂ ਵਰਤਿਆ ਜਾਂਦਾ ਪੁੱਤ ਅੱਜ ਮੇਰੀ ਅੱਖਾਂ ਖੁੱਲ ਗਈਆਂ ਵੀ ਐਵੇਂ ਉਹ ਮੈਨੂੰ ਇੰਨੀਆਂ ਇੰਨੀਆਂ ਉਂਗਲਾਂ ਲਾਉਂਦੀ ਰਹੀ ਸੀ ਹਰਪ੍ਰੀਤ ਵਾਸਤੇ ਇਹ ਐਂ ਕਰਦੀ ਹੈ ਇਹ ਐਂ ਕਰਦੀ ਹੈ ਪਰ ਅੱਜ ਸਾਰਾ ਕੁਛ ਮੇਰੇ ਯਾਦ ਆ ਗਿਆ ਵੀ ਹਰਪ੍ਰੀਤ ਬਹੁਤ ਚੰਗੀ ਸੀ ਸਾਰਾ ਕੁਛ ਕਰਦੀ ਸੀ ਉਹ ਆਪ ਹੀ ਕਰਦੀ ਸੀ ਮਨਿੰਦਰ ਇਹਦੇ ਤਾਂ ਇੰਨੀਆਂ ਤੋਮਤਾਂ ਲਾਉਂਦੀ ਸੀ ਚੱਲ ਕੋਈ ਨਹੀਂ ਮਾਂ ਜਾ ਹਰਪ੍ਰੀਤ ਪਾਣੀ ਲਿਆ ਦੇ ਬੇਬੇ ਨੂੰ ਬੇਬੇ ਚੁੱਪ ਕਰੋ ਤੁਸੀਂ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ ਚੰਗਾ ਪੁੱਤ ਨਾਲੇ ਮਾਂ ਮੇਰੀ ਗੱਲ ਸੁਣ ਲਾ ਹੁਣ ਤੈਨੂੰ ਉੱਧਰ ਜਾ ਕੇ ਵੜਨ ਦੀ ਲੋੜ ਨਹੀਂ ਤੂੰ ਇੱਥੇ ਰਹਿ ਠੀਕ ਆ ਸਾਰਾ ਕੁਛ ਅਸੀਂ ਆਪੇ ਦਵਾਈ ਬੂਟੀ ਦਵਾਵਾਂਗੇ ਨਾਲੇ ਇਹਦਾ ਰੋਟੀ ਪਾਣੀ ਖਾ ਕੇ ਆਰਾਮ ਕਰਿਆ ਕਰ ਆਪੇ ਤੈਨੂੰ ਧੋਤੇ ਲੀੜੇ ਮਿਲਣਗੇ ਤੈਨੂੰ ਕਾਸੇ ਦੀ ਲੋੜ ਨਹੀਂ ਇੱਥੋਂ ਚੱਕ ਕੇ ਇੱਥੇ ਵੀ ਨਾ ਧਰੀ ਭਵੇਂ ਠੀਕ ਹੈ ਪੁੱਤ ਹੁਣ ਨਹੀਂ ਮੈਂ ਜਾਂਦੀ ਉਹਦੇ ਕਨੀ ਹੁਣ ਤਾਂ ਮੈਂ ਤੇਰੇ ਨਾਲ ਹੀ ਰਹੂੰਗੀ ਮੈਨੂੰ ਪਤਾ ਲੱਗ ਗਿਆ ਹੁਣ ਤਾਂ ਉਹਨਾਂ ਦੀ ਕਰਤੂਤ ਦਾ ਆਕਾਸ਼ ਨੇ ਵੀ ਨਹੀਂ ਮੈਨੂੰ ਇੱਕ ਵਾਰ ਕਿਹਾ ਵੀ ਮਾਂ ਤੂੰ ਫਿਕਰ ਨਾ ਕਰ ਮੈਂ ਤੈਨੂੰ ਦਵਾਈ ਦਵਾ ਲਿਆਉਣਾ ਕਹਿੰਦਾ ਮੈਂ ਤਾਂ ਮੇਰੀ ਮੰਮੀ ਨੂੰ ਛੱਡ ਕੇ ਆਉਣਾ ਆਪਦੀ ਸੱਸ ਦੀ ਤਾਂ ਹੋ ਗਈ ਜਿਹਨੇ ਜੰਮਿਆ ਸੀ ਉਹਦਾ ਭੋਰਾ ਨਹੀਂ ਬਣਿਆ ਮਾਂ ਪੈਸੇ ਨੇ ਅੰਨੇ ਕਰ ਰੱਖਿਆ ਉਹ ਉਹਨਾਂ ਨੂੰ ਕੋਈ ਰਿਸ਼ਤਾ ਨਹੀਂ ਦਿੰਦਾ ਤੇ ਕੋਈ ਭੈਣ ਭਰਾ ਨਹੀਂ ਦਿੰਦਾ ਉਹਨਾਂ ਨੇ ਤਾਂ ਇਕੱਲਾ ਪੈਸਾ ਮੁੱਖ ਕਰ ਰੱਖਿਆ ਠੀਕ ਹੈ ਪੁੱਤ ਤੇਰੀ ਗੱਲ ਸਹੀ ਹੈ ਉਹਨਾਂ ਤਾਂ ਪੈਸਾ ਪੈਸਾ ਹੀ ਦਿੰਦਾ ਭੈਣ ਭਰਾ ਤਾਂ ਕੁਛ ਨਾ ਮਾਂ ਦਿਸਦੀ ਹੈ ਨਾ ਉਹਨੂੰ ਤੁਸੀਂ ਦਿਸਦੇ ਹੋ ਲੈ ਬੇਬੇ ਪਾਣੀ ਪੀ ਲਓ ਪਾਣੀ ਪੀ ਲਓ ਪੁੱਤ ਮੈਨੂੰ ਮਾਫ਼ ਕਰ ਦੀ ਕੋਈ ਵੀ ਗੱਲ ਦਾ ਮੇਰੀ ਦਾ ਗਿਲਾ ਸ਼ਿਕਾ ਨਾ ਕਰੀ ਤੂੰ ਕੋਈ ਨਹੀਂ ਮਾਂ ਚੱਲ ਤੂੰ ਆਰਾਮ ਕਰ ਲਾ ਜਾ ਹਰਪ੍ਰੀਤ ਬੇਬੇ ਨੂੰ ਲੈ ਜਾ ਪੈ ਜੂਗੀ ਅੰਦਰ ਘੰਟਾ ਨਾਲੇ ਮੈਂ ਡਾਕਟਰ ਨੂੰ ਸੱਦ ਕੇ ਲਿਆਉਣਾ ਠੀਕ ਹੈ ਜੀ ਦਵਾਈ ਦਵਾ ਦਿੰਦੇ ਆ ਬੇਬੇ